ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਸਵੇਰੇ ਸਵੇਰੇ ਮੱਠੀ ਮੱਠੀ ਹਵਾ, ਮੌਸਮ ਸਵੇਰ ਦਾ ਟਾਈਮ ਥੋੜ੍ਹਾ ਠੰਡਾ ਹੁੰਦਾ, ਉਸ ਤੋਂ ਬਾਅਦ ਜਦੋਂ ਇੱਦਾਂ ਸੂਰਜ ਚੜ੍ਹਦਾ ਗਰਮੀ ਕਾਫੀ ਹੋ ਰਹੀ ਹੈ, ਅਤੇ ਤਾਂ ਕਰਕੇ ਮੈਂ ਸਵੇਰੇ ਸਵੇਰੇ 10 ਮਿੰਟ ਵੀਡੀਓ ਬਣਾ ਲੈਂਦਾ। ਆਸਮਾਨ ਕਾਫੀ ਸਾਫ। ਇਹ ਛੱਡਾਂ ਆਪਾਂ ਇੱਥੇ ਕੰਮ ਕਰਦੇ ਹਾਂ, ਮੁਰਗੀ ਫਾਰਮਿੰਗ ਦਾ ਸਾਰਾ ਸਿਸਟਮ ਆਟੋਮੈਟਿਕ ਹੁੰਦਾ ਇੱਥੇ। ਪਹਾੜੀ ਏਰੀਆ ਕਾਫੀ ਸ਼ਾਂਤ, ਸਵੇਰੇ ਸਵੇਰੇ ਚਿੜੀਆਂ ਦੀ ਚਹਿਚਹਾਟ, ਤੇ ਅੰਦਰ ਦਾ ਦ੍ਰਿਸ਼ ਵੀ ਦਿਖਾਉਂਦੇ ਹਾਂ। देखो